एक तो असी सीएमओ ऑफिस के थ्रू बोर्ड बनवाया। अज मैं श्रोतियों को दस देना इन्नी गल कि जरूर लिखा कि करंट लगा है, बट वो डॉक्टर गलती नाल लिखना भुल गया कॉज ऑफ डैथ की है। जी रीक्रिएशन टीम से उत्थे आई सी, वो 25 सवालों मैं दर्शकों भी समझाऊंगा क्योंकि जिदे तो सच्चाई सामने आ जाएगी और वो जवाब जोड़े है डेफिनेटली कातलों मतलब जेल के अंदर पहुँचाने लिए बहुत काम आएंगे। तो मैं 3 नवंबर की डेट दी है अपने दर्शकों को, कातलों की सूची दे दी जाएगी। एक सच झूठ को सामने लियाने के लिए एक टेस्ट भी किया जा सकता है कि वह सच झूठ को सामने लियाने के लिए टेस्ट है जो जिस डॉक्टर ने गलती की है उसका होगा या फिर जो हरचरण सिंह की कथित प्रेमिका उन्हों का हो सकता है उस बंदे तो तोते वांगू बोलेगा जिहड़ा SHO या जिहड़ा IO लड़की वाले दे घर 2.5 घंटे बैठा रहा दसते होंगे कातल कौन है या पहला देखा पता तो सानू है ही है। अज मैं एक होर गल करनी चाहना दर्शकों ते उत्ते पता लगता है कि कुड़ी वाले वालों जवाब दिता गया सी कि कुड़ी वालों अपना फोन साड़ दिता गया। एक तुहानू अज चलो दर्शकों नू बड़ी इंपोर्टेंट गल दसी है, एक मेरी अर्जेंट कॉल है मैं गल कर लूंगा प्लीज ना एग्जिट है ही नहीं। अच्छा है ही नहीं। यस सोचेंगे दर्शक भी सोचेंगे। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਿਮਿਟਡ ਗਿਆਨ ਤੇ ਸੁਨੀਲ ਮੱਲਣ ਐਡਵੋਕੇਟ ਯੂਟਿਊਬ ਚੈਨਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰਚਰਨ ਸਿੰਘ ਪੀਲੀਭੀਤ ਕੇਸ ਇਸ ਵੇਲੇ ਸੁਨੀਲ ਮੱਲਣ ਜੀ ਉਸ ਕੇਸ ਪਰਿਵਾਰ ਦੀ ਪੈਰਵਾਈ ਕਰ ਰਹੇ ਨੇ ਤੇ ਤੁਹਾਡੀਆਂ ਵੀ ਉਡੀਕਾਂ ਰਹਿੰਦੀਆਂ ਨੇ ਕਿ ਇਸ ਕੇਸ ਦੇ ਵਿੱਚ ਨਵੀਂ ਖਬਰ ਕੀ ਹੈ, ਨਵਾਂ ਅਪਡੇਟ ਕੀ ਹੈ। ਜਿਵੇਂ ਕਿ ਕੁਝ ਦਿਨ ਪਹਿਲਾਂ ਹੀ ਆਪਾਂ ਤੁਹਾਨੂੰ ਦੱਸਿਆ ਸੀ ਕਿ ਇੱਕ ਟੀਮ ਆਈ ਸੀ ਲਖਨਊ ਤੋਂ ਜਿਸਨੇ ਕਿ ਉਸ ਸਾਰੇ ਮਰਡਰ ਵਾਲੇ ਸੀਨ ਨੂੰ ਰੀਕ੍ਰੀਏਟ ਕੀਤਾ ਸੀ, ਜਿਸ ਤੋਂ ਬਾਅਦ ਉਸ ਕੁੜੀ ਜੋ ਕਿ ਹਰਚਰਨ ਸਿੰਘ ਮਰਹੂਮ ਦੀ ਕਥਿਤ ਪ੍ਰੇਮਿਕਾ ਮਨਪ੍ਰੀਤ ਕੌਰ ਉਸ ਤੋਂ ਵੀ ਪੁੱਛਗਿੱਛ ਹੋਈ ਸੀ, ਜਿਸ ਤੋਂ ਬਾਅਦ ਐਡਵੋਕੇਟ ਸੁਨੀਲ ਮੱਲਣ ਜੀ ਇੱਕ ਵਾਰ ਲਖਨਊ ਜਾ ਕੇ ਆਏ ਨੇ। ਲਖਨਊ ਦੇ ਵਿੱਚ ਕੀ ਕਾਰਵਾਈ ਹੋਈ ਹੈ, ਕੀ ਪ੍ਰੋਗਰੈਸ ਹੈ ਅੱਗੇ ਇਸ ਕੇਸ ਦੇ ਵਿੱਚ, ਸਾਰੀ ਜਾਣਕਾਰੀ ਸਾਡੇ ਤੋਂ ਲੈਣੇ ਆ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ ਸਰ। ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ। ਸਰ ਹਰਚਰਨ ਸਿੰਘ ਦੇ ਕੇਸ ਤੇ ਪੂਰੀ ਦੁਨੀਆਂ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ। ਕੁਛ ਸਮਾਂ ਪਹਿਲਾਂ ਤੁਹਾਡੀ ਟੀਮ ਪੀਲੀਭੀਤ ਪੂਰਨਪੁਰ ਵੀ ਗਈ, ਜਿੱਥੇ ਦੀਆਂ ਸਾਰੀਆਂ ਅਪਡੇਟ ਵੀ ਸਾਂਝੀਆਂ ਕੀਤੀਆਂ ਨੇ ਸਰੋਤਿਆਂ ਨਾਲ। ਉਸ ਤੋਂ ਬਾਅਦ ਅਪਡੇਟ ਦਿੱਤੀ ਸੀ ਕਿ ਇੱਕ ਟੀਮ ਲਖਨਊ ਤੋਂ ਆਈ ਸੀ ਜਿਸਨੇ ਕਿ ਪਰਿਵਾਰ ਦੇ ਸਾਹਮਣੇ ਤੇ ਉਸ ਲੜਕੀ ਵਾਲੇ ਪਰਿਵਾਰ ਦੇ ਘਰ ਦੇ ਨੇੜੇ ਜਿੱਥੋਂ ਕਿ ਹਰਚਰਨ ਸਿੰਘ ਦੀ ਲਾਸ਼ ਬਰਾਮਦ ਹੋਈ ਸੀ ਉੱਥੇ ਸੀਨ ਨੂੰ ਰੀਕ੍ਰੀਏਟ ਕੀਤਾ ਤੇ ਵੀ ਪਤਾ ਲੱਗਿਆ ਸੀ, ਤੁਸੀਂ ਜਾਣਕਾਰੀ ਦਿੱਤੀ ਸੀ ਕਿ ਲੜਕੀ ਤੋਂ ਵੀ ਪੁੱਛਗਿੱਛ ਹੋਈ ਹੈ, ਹਾਲਾਂਕਿ ਕੁੜੀ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਸੀ ਇਹ ਕਹਿ ਕੇ ਕਿ ਉਹ ਡਿਪਰੈਸ਼ਨ ਦੇ ਵਿੱਚ ਹੈ ਜਾਂ ਫਿਰ ਉਹ ਗੱਲਬਾਤ ਨਹੀਂ ਕਰ ਸਕਦੀ, ਪਰ ਜੋ ਮੌਕੇ ਤੇ ਮੌਜੂਦ ਆਫਿਸਰ ਸਾਹਿਬਾਨ ਸਨ ਉਹਨਾਂ ਵੱਲੋਂ ਉਸ ਕੁੜੀ ਦਾ ਵੀ ਬਿਆਨ ਲਿਆ ਗਿਆ ਹੈ। ਤੇ ਅੱਗੇ ਤੁਸੀਂ ਲਖਨਊ ਜਾ ਕੇ ਆਏ ਹੋ, ਉੱਥੇ ਕੀ ਹੋਇਆ ਜੀ, ਕੀ ਪ੍ਰੋਗਰੈਸ ਹੈ, ਕਿਸ ਮਕਸਦ ਦੇ ਨਾਲ ਤੁਸੀਂ ਲਖਨਊ ਗਏ ਸੀ, ਉਹ ਸਾਰੀ ਜਾਣਕਾਰੀ ਜ਼ਰੂਰ ਸਰੋਤਿਆਂ ਨੂੰ ਦਿਓ ਜੀ। ਇਸ ਤਰ੍ਹਾਂ ਕਿ ਜਿੰਨੀ ਕੁ ਜਾਣਕਾਰੀ ਦੇਣ ਯੋਗ ਹੈ ਮੈਂ ਜ਼ਰੂਰ ਦਊਂਗਾ। ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਸ਼ਰੋਤਿਆਂ ਨੂੰ ਫੈਨਸ ਨੂੰ ਇੱਕੋ ਰਿਕੁਐਸਟ ਕਰਦਾ ਕਿ ਸਾਰੇ ਵੀਰ ਮੇਰੇ ਬੜੇ ਉਤਸੁਕ ਨੇ ਕਿ ਇਹ ਫੈਸਲਾ ਜਲਦੀ ਆਵੇ ਤੇ ਇਹਦੇ ਵਿੱਚ ਕੁਛ ਨਾ ਕੋਈ ਐਕਸ਼ਨ ਹੋਵੇ, ਔਰ ਉਹਦੇ ਕਰਕੇ ਉਹ ਲੋਕ ਮੈਨੂੰ ਫੋਨ ਕਰਦੇ ਰਹਿੰਦੇ ਆ, ਔਰ ਜਦੋਂ ਵੀ ਉਹ ਮੈਨੂੰ ਫੋਨ ਕਰਦੇ ਆ ਇਹੋ ਪੁੱਛਦੇ ਆ ਜੀ ਕੇਸ 'ਚ ਕੀ ਨਵਾਂ ਆਇਆ ਜੀ, ਕੀ ਅਪਡੇਟ ਹੋ ਰਿਹਾ ਜੀ, ਤੇ ਹੁਣ ਕੀ ਹੋਏਗਾ ਜੀ, ਅੱਗੋਂ ਕੀ ਹੋਣਾ ਜੀ, ਕੁਛ ਵੱਖਰਾ ਦੱਸ ਦਿਓ। ਸੋ ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਇੰਨੀ ਗੱਲ ਦੱਸਦਾ ਕਿ ਮੈਂ ਤੁਹਾਨੂੰ ਦੇਖੋ ਤੁਸੀਂ ਮੇਰੇ ਫੈਨ ਹੋ, ਮੈਂ ਉਸ ਚੀਜ਼ ਦੀ ਰਿਸਪੈਕਟ ਕਰਦਾ, ਤੁਹਾਨੂੰ ਉਹਦੇ ਬਦਲੇ ਫੈਕਸ਼ਨ ਤੇ ਪਿਆਰ ਦਿੰਦਾ, ਬਟ ਮੈਂ ਤੁਹਾਨੂੰ ਜਾਣਦਾ ਨਹੀਂ ਪਰਸਨਲੀ, ਈਵਨ ਮੈਂ ਜਿਹੜੀਆਂ ਲੀਗਲ ਗੱਲਾਂ ਨੇ ਈਵਨ ਆਪਣੀ ਫੈਮਿਲੀ ਨਾਲ ਡਿਸਕਸ ਨਹੀਂ ਕਰਦਾ, ਉਹ ਸਿਰਫ ਮੇਰੀ ਮਰਿਆਦਾ ਹੈ ਕਿ ਮੈਂ ਉਹਨੂੰ ਆਪਣੇ ਤੱਕ ਰਾਜ ਰੱਖਾਂ। ਕੁਛ ਐਸੀਆਂ ਗੱਲਾਂ ਕਿ ਈਵਨ ਹਰਚਰਨ ਦੇ ਪਰਿਵਾਰ ਨਾਲ ਵੀ ਮੈਂ ਡਿਸਕਸ ਨਹੀਂ ਕੀਤੀਆਂ ਜਿਹੜੀਆਂ ਮੇਰੇ ਸਾਹਮਣੇ ਹੈ। ਸੋ ਮੈਂ ਜਿਹਨੂੰ ਜਾਣਦਾ ਵੀ ਹੋਵਾਂ ਮੈਂ ਉੱਥੇ ਵੀ ਮੇਰੇ ਪ੍ਰੋਫੈਸ਼ਨਲ ਐਥਿਕਸ ਅਲਾਓ ਨਹੀਂ ਕਰਦੇ ਕਿ ਮੈਂ ਕਿਸੇ ਦੇ ਕੇਸ ਦੀ ਗੱਲ ਤੁਹਾਡੇ ਤੱਕ ਦੱਸਾਂ, ਜਾਂ ਤੁਹਾਡਾ ਕੋਈ ਅਥਾਰਿਟੀ ਵੀ ਨਹੀਂ ਹੈ ਜੇ ਮੈਂ ਉੱਦਾਂ ਕਹਾਂ ਅਦਰ ਦੈਨ ਇਮੋਸ਼ਨਸ ਕਿ ਮੈਂ ਤੁਹਾਨੂੰ ਤੁਹਾਡੇ ਅੱਗੇ ਉਹ ਚੀਜ਼ ਰੱਖਾਂ। ਸੋ ਇਸ ਕਰਕੇ ਮੈਨੂੰ ਮਾਫ਼ੀ ਦੇਣਾ ਅਤੇ ਮੈਨੂੰ ਇੱਦਾਂ ਫੋਨ ਕਰਕੇ ਤੰਗ ਨਾ ਕਰਿਆ ਕਰੋ ਵੀ ਕੀ ਬਣਿਆ ਕੀ ਹੋਏਗਾ, ਠੋਕ ਦਿਓ ਯੇ ਕਰੋ ਵੋ ਕਰੋ, ਮੇਰਾ ਜਿਹੜਾ ਵੀ ਅਪਡੇਟ ਦੇਖਣਾ ਹੋਵੇ ਤੁਹਾਨੂੰ ਦੱਸਿਆ ਕਿ ਸੁਨੀਲ ਮੱਲਣ ਯੂਟਿਊਬ ਚੈਨਲ ਸਬਸਕ੍ਰਾਈਬ ਕਰ ਛੱਡੋ
ਉਹਦੇ ਤੇ ਤੁਹਾਨੂੰ ਜਦੋਂ ਜਿਹੜੀ ਲੋੜੀਂਦੀ ਲੋੜ ਹੈ ਉਹ ਅਪਡੇਟ ਹੋਏਗੀ। ਦੂਸਰਾ ਅਨਲਿਮਿਟਿਡ ਗਿਆਨ ਤੇ ਆਉਂਦਾ ਹੈ, ਫੋਕਸ ਸ਼ੋਅ ਤੇ ਆਉਂਦਾ ਹੈ। ਸੋ ਮੇਰੀ ਇੱਕ ਵਾਰ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਬੜੇ ਧਿਆਨ ਨਾਲ ਮੇਰੇ ਚੈਨਲ ਨੂੰ ਵੇਖਦੇ ਰਿਹਾ ਕਰਨ, ਔਰ ਉਹਦੇ ਤੇ ਹੀ ਮੇਰੇ ਕੋਲੋਂ ਜੋ ਅਪਡੇਟ ਹੈ ਉਹ ਮਿਲ ਜਾਏਗੀ। ਪਰਸਨਲ ਫੋਨ ਕਰਕੇ ਨਾ, ਮਤਲਬ ਮੈਂ ਕਹੂੰਗਾ ਕਿ ਹਰਾਸ ਹੋਣ ਆਪਣੇ ਆਪ ਨੂੰ ਕਿ ਮੈਂ, ਕਿਉਂਕਿ ਜਵਾਬ ਨਹੀਂ ਦਿੰਦਾ। ਮੈਂ ਸਿੱਧਾ ਕਹਿੰਦਾ ਕਿ ਵੀਰ ਜੀ ਜਾਂ ਭੈਣ ਜੀ, ਮੈਂ ਤੁਹਾਨੂੰ ਜਾਣਦਾ ਨਹੀਂ ਤੇ ਮੈਂ ਤੁਹਾਨੂੰ ਕੋਈ ਅਪਡੇਟ ਨਹੀਂ ਦੇਣੀ। ਜੋ ਅਪਡੇਟ ਹੈ ਉਹ ਚੈਨਲ ਤੇ ਮਿਲੇਗੀ। ਜਿੱਥੋਂ ਤੱਕ ਲੋੜ ਹੁੰਦੀ ਮੈਂ ਲਾਈਵ ਵੀ ਆਉਣਾ, ਪਰ ਜਿੱਥੇ ਵੀ ਲੋੜ ਹੁੰਦੀ ਹੈ ਸਿਕਿਉਰਿਟੀ ਰੀਜ਼ਨ ਕਰਕੇ, ਸੇਫਟੀ ਰੀਜ਼ਨ ਕਰਕੇ, ਅਸੀਂ ਕੰਮ ਕਰਨ ਤੋਂ ਬਾਅਦ ਜਿੰਨਾ ਉੱਚੋਂ ਦੱਸਣਯੋਗ ਦਿਖਾਉਣਯੋਗ ਪੋਰਸ਼ਨ ਹੈ ਉਹ ਦਿੰਦੇ ਵੀ ਹਾਂ। ਹੁਣ ਉਹਦੇ ਵਿੱਚ ਮੈਂ ਦੱਸ ਦਿੰਦਾ ਕਿ ਮੇਰੀ, ਮੈਂ ਪਲੱਸ ਮੇਰੀ ਟੀਮ ਅਸੀਂ ਹੋ ਕੇ ਆਏ ਹਾਂ, ਔਰ ਉਹਦੇ ਵਿੱਚ ਮੇਰੀ ਹਾਈ ਕੋਰਟ ਦੇ ਕੁਛ ਮੇਰੇ ਐਡਵੋਕੇਟ ਦੋਸਤ ਨੇ ਜਿਨ੍ਹਾਂ ਨਾਲ ਮੈਂ ਰੀਬਿਲਟ ਕਰਕੇ ਆਇਆ ਰਿਲੇਸ਼ਨਸ਼ਿਪ, ਮੁੱਦਾ ਡਿਸਕਸ ਕਰਕੇ ਆਇਆ। ਕਿਉਂਕਿ ਹੁਣ ਇੱਕ ਤੇ ਅਸੀਂ CMO ਆਫਿਸ ਦੇ ਥਰੂ ਬੋਰਡ ਬਣਵਾਇਆ, ਮੈਡੀਕਲ ਬੋਰਡ, ਜਿਹਦੇ ਵਿੱਚ ਜਿਹੜਾ ਡਾਕਟਰ ਨੇ ਪੋਸਟਮਾਰਟਮ ਕੀਤਾ ਸੀ। ਅੱਜ ਮੈਂ ਸਰੋਤਿਆਂ ਨੂੰ ਦੱਸ ਦਿੰਦਾ ਇੰਨੀ ਗੱਲ ਕਿ ਉਹਦੇ ਵਿੱਚ ਇਹ ਜ਼ਰੂਰ ਲਿਖਿਆ ਕਿ ਕਰੰਟ ਲੱਗਾ ਹੈ, ਬਟ ਉਹ ਡਾਕਟਰ ਗਲਤੀ ਨਾਲ ਇਹ ਲਿਖਣਾ ਭੁੱਲ ਗਿਆ ਕੌਜ਼ ਆਫ ਡੈਥ ਕੀ ਹੈ, ਮੌਤ ਦਾ ਕਾਰਨ ਨਹੀਂ ਲਿਖਿਆ। ਸੋ ਇੱਕ ਟੈਕਨੀਕਲ ਬੜਾ ਵੱਡਾ ਪੁਆਇੰਟ ਹੈ, ਔਰ ਉਹਦੇ ਬੇਸ ਤੇ ਪਲੱਸ ਹੋਰ ਉਹਦੇ ਵਿੱਚ ਜਿਹੜੀਆਂ 8-10 ਕਮੀਆਂ ਸੀ ਉਹਦੇ ਬੇਸ ਤੇ, ਜਿਹੜੀਆਂ ਮੈਂ ਆਲਰੇਡੀ ਦੱਸ ਚੁੱਕਾ 2-3 ਕਮੀਆਂ, ਵੀ ਜਿਵੇਂ ਮੂੰਹ ਤੇ ਖੂਨ ਸੀ, ਉਸ ਖੂਨ ਦਾ ਜ਼ਿਕਰ ਨਹੀਂ ਡਾਕਟਰ ਨੇ ਕੀਤਾ, ਨੀਲ ਦੇ ਨਿਸ਼ਾਨ ਸੀ ਉਹਦਾ ਜ਼ਿਕਰ ਨਹੀਂ ਕੀਤਾ, ਸੱਟ ਦੇ ਨਿਸ਼ਾਨ ਬੋਡੀ ਦੇ ਉਹਦਾ ਜ਼ਿਕਰ ਨਹੀਂ ਕੀਤਾ, ਪਹੁੰਚੇ ਟੰਗੇ ਸੀ ਉਹਦਾ ਜ਼ਿਕਰ ਨਹੀਂ ਕੀਤਾ, ਹੋਰ ਬੜਾ ਕੁਛ ਸੀ ਜਿਹੜਾ ਕਿ ਜ਼ਿਕਰ ਕਰਨਾ ਬਣਦਾ ਸੀ ਉਹ ਨਹੀਂ ਕੀਤਾ। ਸੋ ਉਹਦੇ ਵਾਸਤੇ ਮਤਲਬ ਅਸੀਂ ਲੋਕਲ ਲੈਵਲ ਤੇ CMO ਆਫਿਸ 'ਚ ਦਿੱਤੀ ਸੀ ਐਪਲੀਕੇਸ਼ਨ। ਅੱਜ ਵੀ ਮੈਂ ਉਹਨਾਂ ਨੂੰ ਫੋਨ ਕਰ ਰਿਹਾ ਸੀ ਜਿਹੜੇ ਉੱਥੋਂ ਦੇ ਲੋਕਲ, ਜਿਹੜਾ ਜਿਹਨੂੰ ਆਪਾਂ ਸੁਪਰਡੈਂਟ ਸਟਾਫ ਕਹਿੰਦੇ ਹਾਂ। ਸੋ ਸੁਪਰਡੈਂਟ ਸਟਾਫ ਦੱਸ ਪਾ ਰਿਹਾ ਸੀ ਬਈ ਅਸੀਂ ਦੱਸਾਂਗੇ ਵੀ ਹੁਣ ਕਿੱਥੇ ਗਈ ਹੈ ਕਾਰਵਾਈ, ਮੈਡੀਕਲ ਬੋਰਡ 'ਚ ਕੌਣ ਕੌਣ ਆਇਆ। ਦੀਵਾਲੀ ਤੋਂ ਬਾਅਦ ਮੈਂ ਉਹ ਵੀ ਡਿਕਲੇਅਰ ਕਰ ਦਾਂਗਾ ਕਿ ਜਿਹੜਾ ਲੋਕਲ ਮੈਡੀਕਲ ਬੋਰਡ ਬਣ ਗਿਆ। ਜਿੱਥੋਂ ਤੱਕ ਪੁਲਿਸ ਨੇ ਇਸ ਚੀਜ਼ ਨੂੰ ਗਲਤ ਕੀਤਾ, ਪੁਲਿਸ ਜਿਹੜੀ ਲੋਕਲ ਪੁਲਿਸ ਹੈ ਅੱਜ ਵੀ ਉਹਨੂੰ ਕਰੰਟ ਹੀ ਕਹਿ ਰਹੀ ਹੈ। ਔਰ ਆਪਾਂ ਮਿਲ ਕੇ ਆਏ ਸੀ ਦਿਨੇਸ਼ ਜੀ ਨੂੰ ਵੀ, ਉਹਨਾਂ ਨੇ ਕਿਹਾ ਜੀ ਕਰੰਟ ਲਗਾਇਆ ਹੈ, ਹਮ ਕੁਛ ਆਗੇ ਕਰ ਨਹੀਂ ਸਕਤੇ। ਸੋ ਉਸ ਪੁਲਿਸ ਦੀ ਉਸ ਬਾਇਸ ਨੇ ਉਸ ਨੂੰ ਵੀ ਤੋੜਨਾ ਆਪਾਂ। ਸੋ ਉਹ ਤੋੜਨ ਵਾਸਤੇ ਮੈਂ ਸਿਰਫ ਤੇ ਸਿਰਫ, ਹੁਣ ਜਿਹੜੀ ਰੀਕ੍ਰੀਏਸ਼ਨ ਟੀਮ ਸੀ ਉਹ ਉੱਥੇ ਆਈ ਸੀ, ਉਹ ਇੱਕ ਸੀਕ੍ਰੇਟ ਪੈਨਲ ਹੁੰਦਾ ਕੌਣ ਉਹਦੇ 'ਚ ਮੈਂਬਰ ਹੈ ਕਿਵੇਂ ਮੈਂਬਰ ਹੈ। ਸੋ ਸੀਕ੍ਰੇਟ ਪੈਨਲ ਨੂੰ ਮੈਂ ਡਿਸਟਰਬ ਨਹੀਂ ਕਰ ਸਕਦਾ, ਨਾ ਮੈਂ ਕਰਾਂਗਾ, ਨਾ ਮੈਂ ਉਹਨਾਂ ਨੂੰ ਕੋਈ ਰਾਬਤਾ ਕਾਇਮ ਕਰਾਂਗਾ, ਬਟ ਡੈਫੀਨੇਟਲੀ ਮੇਰੇ ਸਵਾਲ ਜਿਹੜੇ ਮੇਰੇ ਦਿਲ 'ਚ ਸਵਾਲ ਨੇ, ਲੀਗਲ, ਮੈਡੀਕੋ ਲੀਗਲ ਐਂਡ ਟੈਕਨੀਕਲ, ਉਹ ਸਵਾਲ ਮੈਂ ਜ਼ਰੂਰ ਉਸ ਟੀਮ ਦੇ ਅੱਗੇ ਰੱਖਣੇ ਨੇ ਥਰੂ ਪ੍ਰੋਪਰ ਚੈਨਲ। ਸੋ ਉਹਦੇ ਵਾਸਤੇ ਮੇਰੀ ਜਿਹੜੀ ਰਸਤਾ ਹੈ ਮੈਂ ਉਹ ਅਪਣਾਇਆ ਤਾਂ ਕਿ ਐਟਲੀਸਟ ਉਸ ਟੀਮ ਨੂੰ ਉਹ ਜਵਾਬ ਦੇਣਾ ਪਵੇ, ਔਰ ਜਦੋਂ ਜਵਾਬ ਦੇਣਾ ਪਏਗਾ ਤੇ ਡੈਫੀਨੇਟਲੀ ਉਹਨਾਂ ਨੂੰ ਉਹ ਕਿਸੇ ਵੀ ਤਰੀਕੇ ਨੂੰ ਇਗਨੋਰ ਨਹੀਂ ਕਰ ਪਾਣਗੇ। ਸੋ ਬੜੇ ਸਾਰੇ ਟੈਕਨੀਕਲ ਮੁੱਦੇ ਨੇ ਜਿਹੜੇ ਮੈਂ ਹਾਲੇ ਨਹੀਂ ਦੱਸ ਸਕਦਾ, ਇੱਕ ਵਾਰੀ ਰਿਪੋਰਟ ਸਾਹਮਣੇ ਆ ਜਾਓ, ਮੇਰੇ 25 ਸਵਾਲ ਜਿਹੜੇ ਨੇ ਉਹ 25 ਸਵਾਲਾਂ ਨੂੰ ਮੈਂ ਦਰਸ਼ਕਾਂ ਨੂੰ ਵੀ ਸਮਝਾਊਂਗਾ, ਕਿਉਂਕਿ ਮੈਡੀਕਲ ਲੀਗਲ ਦਾ ਕੰਮ ਹੈ ਔਰ ਉਹਦੇ ਬਾਰੇ ਫੋਰੈਂਸਿਕ ਸਾਇੰਸ ਹੈ, ਔਰ ਸਾਇੰਸ ਤੋਂ ਜ਼ਾਹਰ ਹੋਏਗਾ ਲੋੜ ਪਈ ਤੇ ਕੋਈ ਐਸਾ ਟੈਸਟ ਵੀ ਕਰਾਇਆ ਜਾ ਸਕਦਾ ਹੈ ਜਿਹਦੇ ਤੋਂ ਸੱਚਾਈ ਸਾਹਮਣੇ ਆ ਜਾਏਗੀ। ਸੋ ਉਹਦੀ ਤਿਆਰੀ ਚੱਲ ਰਹੀ ਹੈ, ਵਾਚ ਹੈ, ਮਤਲਬ ਕਲੋਜ਼ ਵਾਚ ਹੈ ਮੇਰਾ ਪੁਲਿਸ ਤੇ ਔਰ ਜਿਹੜੀ ਵੀ ਟੀਮਾਂ ਲੱਗਦੀਆਂ ਨੇ, ਬਟ ਇੰਟਰਫੇਰੈਂਸ ਕੋਈ ਨਹੀਂ ਹੈ, ਕੋਈ ਅਪਰੋਚ ਨਹੀਂ ਮੇਰੀ ਉਹਨਾਂ ਤੱਕ, ਸਿਰਫ ਇਹ ਹੈ ਕਿ ਅਲਰਟ ਹਾਂ ਅਸੀਂ ਵੀ ਕਦੋਂ ਕੀ ਹੋ ਰਿਹਾ। ਜਿਵੇਂ ਕਿ ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਦੱਸਿਆ ਸੀ ਕਿ ਉੱਥੇ ਟੀਮ ਬਣਨੀ ਹੈ, ਮੈਡੀਕਲ ਲੀਗਲ ਹੋਣਾ ਹੈ, ਔਰ ਉਹ ਆਇਆ ਆਇਆ ਉੱਥੇ, ਉਹਨਾਂ ਨੇ ਕੰਮ ਕੀਤਾ, ਉਹ ਦਿਨ ਲਾਏ ਉਹਨਾਂ ਨੇ। ਇੰਨੀ ਜ਼ਰੂਰ ਗੱਲ ਦੱਸ ਦੇਣਾ ਕਿ ਜਿਹੜੀ ਮੈਡੀਕਲ ਲੀਗਲ ਫੋਰੈਂਸਿਕ ਟੀਮ ਆਈ ਸੀ ਜਿਨ੍ਹਾਂ ਨੇ ਉਹਨੂੰ ਰੀਕ੍ਰੀਏਟ ਕੀਤਾ ਸੀਨ ਨੂੰ, ਉਹ ਵੀ ਇੱਕ ਬੋਰਡ ਦੇ ਜ਼ਰੀਏ ਆਪਣੀ ਰਿਪੋਰਟ ਜਮ੍ਹਾਂ ਕਰਾਉਣਗੇ। ਠੀਕ ਹੈ ਜੀ, ਉਹਦਾ ਵੀ ਬੋਰਡ ਬਣੇਗਾ, ਜਿਹੜੇ ਵੀ 20-25 ਸਵਾਲ ਮੇਰੇ ਪਹੁੰਚਣਗੇ ਉਹਨਾਂ ਤੱਕ ਥਰੂ ਪ੍ਰੋਪਰ ਚੈਨਲ, ਉਹਨਾਂ ਸਵਾਲਾਂ ਨੂੰ ਕੰਸਿਡਰ ਕੀਤਾ ਜਾਏਗਾ। ਸਾਡੇ ਜਿੰਨੇ ਵੀ ਸਾਡੀ ਪੁਆਇੰਟਸ ਨੇ ਉਹਨਾਂ ਨੂੰ ਕੰਸਿਡਰ ਕਰਦੇ ਹੋਏ ਹਾਂ, ਮੈਡੀਕਲ ਲੀਗਲ ਟੀਮ ਦੇ ਐਕਸਪਰਟਸ ਦੀ ਓਪੀਨੀਅਨ
ਪਲੱਸ ਉਹਨਾਂ ਦੀ ਰਿਕਮੈਂਡੇਸ਼ਨ, ਉਹਨਾਂ ਦੀ ਫਾਈਂਡਿੰਗ ਤੇ ਜਿਹੜੀਆਂ ਗਲਤੀਆਂ ਲੋਅਰ ਟੀਮ ਨੇ ਕੀਤੀਆਂ ਪੋਸਟਮਾਰਟਮ ਟੀਮ ਨੇ, ਉਹ ਚੀਜ਼ਾਂ ਦਾ ਮਤਲਬ ਖਾਕਾ ਤਿਆਰ ਹੋਏਗਾ ਤੇ ਉਹਦੇ ਤੇ ਜਵਾਬ ਬਣਨਗੇ। ਔਰ ਉਹ ਜਵਾਬ ਜਿਹੜੇ ਹੈ ਡੈਫੀਨੇਟਲੀ ਕਾਤਲਾਂ ਨੂੰ ਮਤਲਬ ਜੇਲ੍ਹ ਦੇ ਅੰਦਰ ਪਹੁੰਚਾਉਣ ਲਈ ਬਹੁਤ ਕੰਮ ਆਉਣਗੇ। ਸੋ ਮੈਂ 3 ਨਵੰਬਰ ਦੀ ਡੇਟ ਦਿੱਤੀ ਆਪਣੇ ਦਰਸ਼ਕਾਂ ਨੂੰ, 2-4 ਦਿਨ ਉੱਪਰ ਥੱਲੇ ਹੋ ਸਕਦੇ ਨੇ, ਬਟ 3 ਨਵੰਬਰ ਤੱਕ ਵਿੱਚ ਛੁੱਟੀਆਂ ਵੀ ਬਹੁਤ ਆ ਗਈਆਂ, ਸੋ 3 ਨਵੰਬਰ ਸ਼ਾਇਦ 2-4 ਦਿਨ ਉੱਪਰ ਥੱਲੇ ਹੋ ਜਾਣ, ਬਟ ਕਾਤਲਾਂ ਦੀ ਸੂਚੀ ਦੇ ਦਿੱਤੀ ਜਾਏਗੀ। ਸੋ ਮੇਰੀ ਲਖਨਊ 'ਚ ਫੁੱਲ ਡੇ ਵਿਜ਼ਿਟ ਸੀ। ਮੋਰਨਿੰਗ ਮੈਂ 10 ਵਜੇ ਔਨ ਜੋਬ ਸੀ ਆਪਣੀ ਟ੍ਰੇਨ 'ਚ ਗਿਆ ਸੀ ਮੈਂ, ਔਰ ਰਾਤ ਦੇ 10 ਵਜੇ ਮੇਰੀ ਵਾਪਸੀ ਸੀ, ਅਤੇ 9-10 ਵਜੇ ਤੋ ਆਲਮੋਸਟ ਕਹਿ ਸਕਦੇ ਹੋ 12 ਘੰਟੇ ਲਗਾਤਾਰ। ਸੋ ਮੇਰੀਆਂ 4-5 ਮੀਟਿੰਗਾਂ ਸੀਗੀਆਂ ਹੇਠ ਉੱਤੇ, ਦੂਰੀ ਦੇ ਲੋਕੇਸ਼ਨਾਂ ਸੀ, ਉਹ ਸਾਰੀਆਂ ਲੋਕੇਸ਼ਨਾਂ ਕਵਰ ਕੀਤੀਆਂ, ਤੇ ਪਰਿਵਾਰ ਵੀ ਆਇਆ ਸੀ ਉੱਥੇ, ਹਰਚਰਨ ਦੇ ਜੀਜਾ ਜੀ ਜਿਹੜੇ ਕੰਪਲੇਨੈਂਟ ਹੈ, ਉਹਦੇ ਬ੍ਰਦਰ ਬਿੱਟੂ ਭਾਜੀ ਜਿਨ੍ਹਾਂ ਨੇ ਉਹ ਬਿਆਨ ਮਤਲਬ ਸਟੇਟਮੈਂਟ ਦਿੱਤੀ ਸੀ ਕਿ ਛਾਤੀ ਖੁੱਲੀ ਸੀ ਬਿਨਾਂ ਉਹਦੇ ਤੋਂ ਦਿੱਤਾ ਸੀ, ਤੇ ਹੋਰ ਵੀ 2 ਜਾਣੇ ਉਹਨਾਂ ਦੇ ਨਾਲ ਆਏ ਸੀ, ਤੇ ਉਹਨਾਂ ਦੇ ਸਾਹਮਣੇ ਹੀ ਆਲਮੋਸਟ ਸਾਰੀ ਐਕਟੀਵਿਟੀ ਹੋਈ ਹੈ। ਔਰ ਫਿਰ ਉਹ ਲੋਕ 2-2:30 ਵਜੇ ਵਾਪਸ ਚਲ ਗਏ ਸੀ, ਕਿਉਂਕਿ ਉਹਨਾਂ ਨੇ ਬਾਈ ਕਾਰ ਜਾਣਾ ਸੀ, ਮੈਂ ਬਾਈ ਟ੍ਰੇਨ ਜਾਣਾ ਸੀ। ਸੋ ਮੈਂ ਉੱਥੇ 8 ਵਜੇ ਤੱਕ ਰਿਹਾ ਵਾਂ, 8-9 ਵਜੇ ਤੱਕ, ਔਰ ਉਸ ਤੋਂ ਬਾਅਦ ਈਵਨ ਮੇਰੇ ਨਾਲ ਤੇ ਹੋਇਆ ਕਿ ਜਾਣ ਲੱਗਿਆ ਮੇਰੀ ਟਿਕਟ ਵੀ ਰਿਜ਼ਰਵ ਨਹੀਂ ਸੀ, ਉਹ ਵੇਟਿੰਗ ਲਿਸਟ ਵਾਲੀ ਟਿਕਟ ਸੀ। ਸੋ ਮੈਂ ਬੜਾ ਪਰੇਸ਼ਾਨ ਸੀ ਕਿ ਮੈਂ ਜਾ ਵੀ ਪਾਵਾਂਗਾ ਕਿ ਨਹੀਂ। ਸੋ ਐਟ ਦੀ ਲਾਸਟ ਮੂਮੈਂਟ ਮੈਨੂੰ RAC ਮਿਲ ਗਈ, AC ਡੱਬੇ 'ਚ ਬਹਿ ਕੇ ਜਾਣ ਵਾਲੀ ਸੀਟ। ਸੋ ਬਸ ਫਿਰ ਆਪਾਂ ਬਹਿ ਕੇ ਗਏ ਰਾਤ, 2 ਜਣੇ ਹੁੰਦੇ ਨਾ ਛੋਟੀ ਸੀਟ ਤੇ, ਹਾਂਜੀ, ਬਹਿ ਕੇ ਹੀ ਸੁੱਤੇ ਹਾਂ ਥੋੜਾ ਜਿਹਾ, ਤੇ ਸਵੇਰ ਤੱਕ ਤੇ ਕਮਰ ਆਕੜ ਗਈ ਸੀ ਨਾਲੇ ਪੂਰੀ, ਤੇ ਲੰਮੇ ਪੈਣ ਨੂੰ ਸਾਥ ਨਹੀਂ ਮਿਲਿਆ, ਵਾਪਸੀ ਦੀ ਸੀਟ ਕਨਫਰਮ ਸੀ ਮੇਰੀ। ਸੋ ਬਸ ਗੱਡੀ 'ਚ ਬਹਿੰਦੇ ਆ ਸਰ, ਨੀਂਦ ਆ ਗਈ ਸੀ, ਸੌਂ ਗਏ ਆਪਾਂ, ਪਰ ਤੁਹਾਨੂੰ ਪਤਾ ਜਦੋਂ ਪ੍ਰਦੇਸ਼ 'ਚ ਜਾਈਏ ਰੋਟੀ ਵੀ ਚੱਜ ਦੀ ਨਹੀਂ ਮਿਲਦੀ, ਪਾਣੀ ਵੀ ਪ੍ਰੋਪਰ ਨਹੀਂ ਮਿਲਦਾ, ਸਵੇਰੇ ਨਾਸ਼ਤਾ ਵੀ ਨਹੀਂ ਪ੍ਰੋਪਰ ਮਿਲਿਆ, ਉਹ ਵੀ ਇੱਕ ਸੜਕ ਦੇ ਕਿਨਾਰੇ, ਉਹ ਪੰਜਾਬ ਤੇ ਹੈ ਨੀ ਕਿ ਜਿੱਥੇ ਕੋਈ ਪੂੜੀਆਂ ਛੋਲੇ ਕੋਈ ਮਿਲ ਜਾਣਾ, ਆਪਣਾ ਕੁਲਚਾ ਮਿਲ ਜਾਣਾ, ਸੋ ਇੱਕ ਕਚੌੜੀਆਂ ਮਿਲਦੀਆਂ ਪਈਆਂ ਸੀ, ਉੱਥੇ ਰਸ਼ ਵੇਖਿਆ ਉਸ ਛੋਟੀ ਜਿਹੀ ਦੁਕਾਨ ਤੇ, ਤੇ ਕਚੌਰੀ ਖਾ ਕੇ ਨਾਸ਼ਤਾ ਕੀਤਾ ਸੀ। ਸੋ ਜਦੋਂ ਕੰਮ ਤੇ ਨਿਕਲੀ ਇਸ ਤਰ੍ਹਾਂ ਹੀ ਹੁੰਦਾ ਜੀ ਫਿਰ। ਇੱਥੋਂ ਡੈਡੀਕੇਸ਼ਨ ਵੀ ਦੇਖ ਸਕਦੇ ਹਾਂ ਹਰਚਰਨ ਦੇ ਕੇਸ ਦੇ ਵਿੱਚ ਇਨਸਾਫ ਦਿਵਾਉਣ ਦੇ ਲਈ, ਇੱਥੋਂ ਸਰੋਤੇ ਅੰਦਾਜ਼ਾ ਵੀ ਲਗਾ ਸਕਦੇ ਨੇ। ਤੇ ਸਰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇੱਕ ਸੱਚ ਝੂਠ ਨੂੰ ਸਾਹਮਣੇ ਲਿਆਉਣ ਦੇ ਲਈ ਇੱਕ ਟੈਸਟ ਵੀ ਕੀਤਾ ਜਾ ਸਕਦਾ ਹੈ, ਕਿ ਉਹ ਸੱਚ ਝੂਠ ਨੂੰ ਸਾਹਮਣੇ ਲਿਆਉਣ ਦੇ ਲਈ ਟੈਸਟ ਹੈ ਜੋ ਜਿਸ ਡਾਕਟਰ ਨੇ ਗਲਤੀ ਕੀਤੀ ਹੈ ਉਸਦਾ ਹੋਵੇਗਾ, ਜਾਂ ਫਿਰ ਜੋ ਹਰਚਰਨ ਸਿੰਘ ਦੀ ਕਥਿਤ ਪ੍ਰੇਮਿਕਾ ਉਹਨਾਂ ਦਾ ਹੋ ਸਕਦਾ ਹੈ? ਇਹਦੇ 'ਚ ਮੈਂ ਬਿਲਕੁਲ ਤੁਹਾਨੂੰ ਟੈਕਨੀਕਲ ਜਵਾਬ ਦਊਂਗਾ। ਸਸਪੈਕਟਿਡ ਜਿੰਨੇ ਵੀ ਹੋਣਗੇ, ਜਿਹਦੇ 'ਤੇ ਸ਼ੱਕ ਹੋਏਗਾ ਕਿ ਮਰਡਰ 'ਚ ਇਹ ਲੋਕ ਸੁਰਾਗ ਦੇ ਸਕਦੇ ਨੇ, ਉਹ ਕੋਈ ਵੀ ਹੋ ਸਕਦਾ, ਉਹ ਡਾਕਟਰ ਹੋਵੇ, ਉਹ ਪੁਲਿਸ ਵਾਲਾ ਹੋਵੇ, ਉਹ ਪ੍ਰੇਮਿਕਾ ਹੋਵੇ, ਚਾਚਾ ਹੋਵੇ, ਗੁਆਂਢੀ ਦੀਦਾਰ ਸਿੰਘ ਹੋਰੀ ਹੋਣ, ਕੋਈ ਵੀ ਹੋ ਸਕਦਾ, ਉਹ ਮੈਂ ਡਿਕਲੇਅਰ ਨਹੀਂ ਹਾਲੇ ਕਰ ਸਕਦਾ। ਉਹਦਾ ਸ਼ਬਦ ਸਸਪੈਕਟਿਡ ਹੈ ਕਿ ਜਿਹਦੇ 'ਤੇ ਸ਼ੱਕ ਜਾਂਦਾ ਹੈ ਉਸ ਬੰਦੇ ਤੋਂ ਉਹ ਤੋਤੇਂਗੂ ਬੋਲੇਗਾ, ਠੀਕ ਹੈ, ਉਹਦੇ ਵਾਸਤੇ ਵੀ ਜ਼ੋਰ ਲਾਇਆ ਜਾ ਰਿਹਾ। ਪਹਿਲਾਂ ਹਾਲੇ ਉਹ ਸਟੇਜ ਦੂਜੀ ਹੈ, ਪਹਿਲੀ ਸਟੇਜ 'ਤੇ ਹਾਲੇ 2 ਜਗ੍ਹਾ 'ਤੇ ਮੈਡੀਕਲ ਲੀਗਲ ਟੀਮਾਂ ਬਣ ਗਈਆਂ, ਗਲਤ ਪੋਸਟਮਾਰਟਮ ਵਾਲੀ ਟੀਮ ਆਪਣਾ ਜਵਾਬ ਦੇਵੇਗੀ, ਉਹਦੇ 'ਤੇ ਬੋਰਡ ਬਣ ਗਿਆ, ਉਹ 2 ਡਾਕਟਰ ਨੇ, ਉਹ ਦੋਨੋਂ ਨੇ SK ਗੁਪਤਾ ਕਰਕੇ ਸੀ, ਇੱਕ ਹੋਰ ਸੀ ਮੁਹੰਮਦ ਸਮਥਿੰਗ, ਉਹ ਲੋਕ ਆਪਣਾ ਜਵਾਬ ਦੇਣਗੇ ਵੀ ਹਾਂ ਵੀ ਦੱਸੋ ਤੁਹਾਨੂੰ ਕਿਉਂ ਨਹੀਂ ਦਿਖਿਆ ਸਭ ਕੁਛ, ਠੀਕ ਹੈ, ਜਿਹੜਾ SHO ਜਾਂ ਜਿਹੜਾ IO ਲੜਕੀ ਵਾਲਿਆਂ ਦੇ ਘਰ 2.5 ਘੰਟੇ ਬੈਠਾ ਰਿਹਾ, ਹਾਂਜੀ, ਉਹਦੇ ਕੋਲ ਵੀ ਸਵਾਲ ਪੁੱਛੇ ਜਾ ਸਕਦੇ ਨੇ। ਮਤਲਬ ਆਪਾਂ ਤੇ ਕੜੀਆਂ ਜੋੜ ਦਿੱਤੀਆਂ, ਔਰ ਜਿੱਥੇ ਵੀ ਜੋ ਇਲੀਗਲ ਹੋਇਆ ਆਪਾਂ ਉਹਦੇ ਲਈ ਗੁਹਾਰ ਲਗਾ ਸਕਦੇ ਹਾਂ, ਸੋ ਗੁਹਾਰ ਲਗਾ ਦੇਣੀ ਹੈ। ਜੇ ਸਾਡੀ ਸੁਣਵਾਈ ਨਹੀਂ ਹੋਏਗੀ ਤੇ ਮੰਨ ਜਾਓ ਹਾਈ ਕੋਰਟ ਦੀ ਤਿਆਰੀ ਹੋ ਚੁੱਕੀ ਆਪਣੀ, ਜਿਸ ਕਰਕੇ ਮੈਂ ਗਿਆ ਸੀ, ਜੋ ਤੁਹਾਨੂੰ ਡੇਟ ਦਿੱਤੀ ਹੈ। ਦੇਖੋ ਛੁੱਟੀਆਂ ਤੋਂ ਇਲਾਵਾ 20 ਦਿਨ ਦਾ ਕੰਮ ਹੈ ਜੀ ਰਿਪੋਰਟ ਬਣਨ ਦਾ ਫੋਰੈਂਸਿਕ ਟੀਮ ਦਾ ਵੀ,
ਜੇ ਬੋਰਡ ਦੇ ਜਿਹੜੀ ਆਉਂਦੀ ਹੈ ਤੇ ਚਲੋ ਮਹੀਨਾ ਲੱਗ ਸਕਦਾ ਤੇ ਆਪਾਂ ਵੀ 30 ਨਵੰਬਰ ਨਹੀਂ ਤੇ 15 ਦਸੰਬਰ ਤੱਕ ਦੱਸ ਦਿਆਂਗੇ ਕਤਲ ਕੌਣ ਹੈ ਜਾਂ ਪਹਿਲਾਂ ਠੀਕ ਹੈ ਦੇਖਾਂਗੇ ਪਤਾ ਤੇ ਸਾਨੂੰ ਹੈਗਾ ਹੀ ਹੈ ਪਰ ਆਪਾਂ ਉਹਦੇ ਵਾਸਤੇ ਪੱਕੇ ਪੈਰਾਂ ਤੇ ਗੱਲ ਕਰਾਂਗੇ ਤੇ ਚੰਗਾ ਲੱਗੇਗਾ ਨਹੀਂ ਤਾਂ ਸਹੀ ਗੱਲ ਸੁਨੀਲ ਮੱਲਣ ਤੇ ਦੁਨੀਆ 'ਚ ਫਰਕ ਕੋਈ ਨਹੀਂ ਰਹਿ ਜਾਏਗਾ ਮੈਂ ਕਿਸੇ ਨੂੰ ਹਾਂਜੀ ਬਦਨਾਮ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਆਪਣੀ TRP ਨਹੀਂ ਵਧਾਉਣਾ ਚਾਹੁੰਦਾ ਮੈਂ ਕੋਈ ਐਵੇਂ ਲਾਲਾ ਲਾਲਾ ਨਹੀਂ ਕਰਾਉਣਾ ਚਾਹੁੰਦਾ ਪਹਿਲਾਂ ਆਪਾਂ ਉਹ ਛੁੰਛਣੇ ਤੇ ਹੈ ਨਹੀਂ ਗੇ ਦੁਨੀਆ ਵਾਂਗੂ ਹਾਂਜੀ ਛੁੰਛਣਾ ਕੁਛ ਵੀ ਬੋਲਦਾ ਸੋ ਅੱਜ ਦੇਖ ਲਓ ਅੱਜ ਹਰਚਰਨ ਦੇ ਵੀਡੀਓ ਬਾਰੇ ਤੁਸੀਂ ਤੇ ਮੈਂ ਹੀ ਰਹਿ ਗਏ ਹਾਂ ਹਾਂਜੀ ਬਾਕੀ ਲੋਕ ਖਤਮ ਹੋ ਚੁੱਕੇ ਨੇ ਜਿਹੜੇ ਲੋਕ ਸਹੀ ਗੱਲ ਮਨਗੜੰਤ ਕਹਾਣੀਆਂ ਚਲਾਉਂਦੇ ਸੀ ਕੁਛ ਨੂੰ ਸਾਡੇ ਡਰ ਤੋਂ ਕੁਛ ਲੋਕ ਗਲਤ ਖਬਰਾਂ ਤੋਂ ਲੋਕਾਂ ਨੇ ਉਹਨਾਂ ਨੂੰ ਦੇਖਣਾ ਬੰਦ ਕਰਤਾ ਸਹੀ ਗੱਲ ਹੈ ਤੋ ਮੈਂ ਫਿਰ ਜਾ ਰਿਹਾ ਮੈਂ ਫਿਰ ਦੱਸ ਦਿੰਦਾ ਦਰਸ਼ਕਾਂ ਨੂੰ ਮੈਂ ਇਲਾਹਾਬਾਦ ਵੀ ਜਾ ਰਿਹਾ ਲਖਨਊ ਵੀ ਜਾ ਰਿਹਾ ਬਸ ਦੀਵਾਲੀ ਤੋਂ ਬਹੁਤ ਜਲਦੀ ਬਾਅਦ ਡੇਟ ਮੈਨੂੰ ਪਤਾ ਲੱਗੇਗੀ ਮੌਕੇ ਤੇ ਸੋ ਠੀਕ ਹੈ ਅੱਜ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਦਰਸ਼ਕਾਂ ਨਾਲ ਮੈਨੂੰ ਬੜੇ ਦਰਸ਼ਕ ਫੋਨ ਕਰਦੇ ਨੇ ਬੇਸ਼ੱਕ ਇੱਕ ਕਲਿੱਪ ਵੱਖਰੀ ਵੀ ਕਰ ਦਿਓ ਜਾਂ ਨਾਲ ਲੈਣ ਦਿਓ ਜਿੱਦਾਂ ਤੁਹਾਡਾ ਜੀ ਕਰੇ ਬੜੇ ਦਰਸ਼ਕ ਮੈਨੂੰ ਫੋਨ ਕਰਦੇ ਨੇ ਕਿ ਮੱਲਣ ਸਾਹਿਬ ਅਸੀਂ ਤੁਹਾਨੂੰ ਪੈਸੇ ਦੇਣਾ ਚਾਹੁੰਦੇ ਹਾਂ ਹਾਂਜੀ ਮੈਂ ਵੀ ਇਹੋ ਗੱਲ ਕਹਿੰਦਾ ਕਿ ਮੈਨੂੰ ਪੈਸਿਆਂ ਦੀ ਬਹੁਤ ਲੋੜ ਹੈ ਮੈਂ ਨਹੀਂ ਕਹਿੰਦਾ ਮੈਨੂੰ ਨਹੀਂ ਲੋੜ ਮੈਂ ਇੱਕ ਨੋਰਮਲ ਬੰਦਾ ਕਿਰਾਏ ਦੇ ਮਕਾਨ ਤੇ ਰਹਿੰਦਾ ਬਟ ਇਸ ਕੇਸਾਂ 'ਚ ਮੈਂ ਪੈਸੇ ਹਲੇ ਤੱਕ ਨਹੀਂ ਲਏ ਤੇ ਨਾ ਲੈਣੇ ਹੈ ਹਾਂ ਮੈਂ ਇੱਕ ਸੁਸਾਇਟੀ ਬਣਾਉਣ ਲੱਗਾ ਉਸ ਸੁਸਾਇਟੀ ਵਿੱਚ ਜਿੰਨੇ ਵੀ ਗਰੀਬ ਲੋਕ ਹੋਣਗੇ ਜਾਂ ਜਿਹੜੇ ਵੀ ਪੇ ਨਹੀਂ ਕਰ ਸਕਦੇ ਜਾਂ ਜਿਹੜਾ ਕੋਈ ਕੇਸ ਇਹੋ ਜਿਹਾ ਜਿਹੜਾ ਖਰਾਬ ਹੈ ਤੇ ਅਸੀਂ ਲੈਣਾ ਚਾਹੁੰਦੇ ਹਾਂ ਅਸੀਂ ਉਹ ਕੇਸ ਲਵਾਂਗੇ ਉਹ ਕੇਸ ਲੈ ਕੇ ਮੇਰੀ ਵੈਬਸਾਈਟ ਤੇ ਉਸ ਕੇਸ ਦੀ ਮੈਂ ਡਿਟੇਲ ਪਾਊਂਗਾ ਔਰ ਉਹਦੇ ਤੇ ਫੀਸ ਵੀ ਲਿਖ ਦਿੱਤੀ ਜਾਏਗੀ ਵੀ ਇਸ ਕੇਸ ਦੀ ਅਸੀਂ ਆਹ ਫੀਸ ਚਾਰਜ ਕਰਨਾ ਚਾਹੁੰਦੇ ਹਾਂ ਠੀਕ ਜਿਹੜਾ ਵੀ ਭੈਣ ਭਰਾ ਉਸ ਕੇਸ ਨੂੰ ਸਪੌਂਸਰ ਕਰਨਾ ਚਾਹੁੰਦਾ ਅਡੋਪਟ ਕਰਨਾ ਚਾਹੁੰਦਾ ਉਸ ਕੇਸ ਨੂੰ ਉਹ ਸਾਨੂੰ ਆਪਣੀ ਅਸੀਂ ਉਹਦੀ ਇੰਟਰਵਿਊ ਲਵਾਂਗੇ ਉਹਦਾ ਕੋਈ ਪਰਸਨਲ ਮੋਟਿਵ ਨਾ ਹੋਵੇ ਉਸ ਕੇਸ ਨੂੰ ਲੜਾਉਣ ਚ ਤੇ ਮੇਰੇ ਜੂਨੀਅਰ ਟੀਮ ਉਹਦੀ ਕੋਸਟ ਲਿਖੀ ਜਾਏਗੀ ਮੇਰੀ ਪ੍ਰੋਫੈਸ਼ਨਲ ਕੋਸਟ ਲਿਹਾਜ ਕਰਕੇ ਸੋ ਇਸ ਤਰ੍ਹਾਂ ਦਾ ਕੁਛ ਮੈਂ ਬਣਾਉਣ ਲੱਗਾ ਔਰ ਬਿਲਕੁਲ ਬਲੈਕ ਐਂਡ ਵਾਈਟ ਉਸ ਚੀਜ਼ ਦੀਆਂ ਰਿਟਰਨਾਂ ਬਣਾ ਕੇ ਉਸ ਚੀਜ਼ ਦਾ ਕੀ ਆਇਆ ਕੀ ਗਿਆ ਕਿੱਥੇ ਖਰਚ ਹੋਇਆ ਉਹਦੀ ਡਿਟੇਲ ਦਿੱਤੀ ਜਾਏਗੀ ਪਰ ਹਲੇ ਕੱਚੀ ਖਬਰ ਹੈ ਪੱਕਾ ਨਹੀਂ ਹੈ ਬਟ ਮੈਂ ਹਲੇ ਇਹਦੇ ਤੇ ਵਿਚਾਰ ਕਰ ਰਿਹਾ ਤਾਂ ਕਿ ਕੋਈ ਕੱਲ ਨੂੰ ਇਹ ਨਾ ਕਹੇ ਕਿ ਮੱਲਣ ਸਾਹਿਬ ਨੇ ਪੈਸੇ ਇਕੱਠੇ ਕਰਨ ਨੂੰ ਇਹ ਕੰਮ ਕਰਤਾ ਸੋ ਦਰਸ਼ਕਾਂ ਨੂੰ ਜੇ ਮੇਰਾ ਸੁਝਾਅ ਚੰਗਾ ਲੱਗੇ ਕਮੈਂਟ ਬਾਕਸ ਜ਼ਰੂਰ ਲਿਖੋ ਕੋਈ ਸਲਾਹ ਦਿਓ ਤੇ ਰਜਿਸਟਰਡ ਇੱਕ ਸੁਸਾਇਟੀ ਬਣਾ ਕੇ ਮੈਂ ਉਹਦੇ ਤੇ ਕੰਮ ਕਰੂੰਗਾ ਟੀਮ ਬਣਾਊਂਗਾ ਹਰ ਸ਼ਹਿਰ 'ਚ ਜੂਨੀਅਰ ਐਡਵੋਕੇਟ ਨੂੰ ਕੰਮ ਦਊਂਗਾ ਤਾਂ ਕਿ ਉਹਨਾਂ ਨੂੰ ਕੰਮ ਸਿੱਖਣ ਨੂੰ ਮਿਲੇ ਪਲੱਸ ਥੋੜ੍ਹੇ ਜਿਹੇ ਵੱਡੇ ਲੈਵਲ 'ਤੇ ਮੈਂ ਰਹੂੰਗਾ ਉਸ ਤੋਂ ਉੱਪਰ ਵੀ ਕਿਸੇ ਸੀਨੀਅਰ ਐਡਵੋਕੇਟ ਦੀ ਵੀ ਲੋੜ ਪਏਗੀ ਤੇ ਡੈਫੀਨੇਟਲੀ ਉਹਨਾਂ ਨੂੰ ਵੀ ਇਨਵੋਲਵ ਕੀਤਾ ਜਾਏਗਾ ਉਹਨਾਂ ਦੇ ਚਾਰਜਿਸ ਵੀ ਲਿਖੇ ਜਾਣਗੇ ਉਹਦੇ ਅਕੋਰਡਿੰਗਲੀ ਉਹ ਫੀਸਾਂ ਅਸੀਂ ਲਿਖਿਆ ਕਰਾਂਗੇ ਦੱਸਿਆ ਕਰਾਂਗੇ ਕਲਾਇੰਟ ਨੂੰ ਔਰ ਜਿਹੜਾ ਜੋ ਦੇਣਾ ਚਾਹੀਦਾ ਕਿਉਂਕਿ ਇੱਕ ਕਾਨੂੰਨੀ ਜੋ ਇਨਸਾਫ਼ ਆ ਕਾਫ਼ੀ ਲੋਕ ਇਹ ਤੋਂ ਵਾਂਝੇ ਰਹਿ ਜਾਂਦੇ ਨੇ ਉਹਨਾਂ ਨੂੰ ਵੀ ਇੱਕ ਮੌਕਾ ਮਿਲੂਗਾ ਕਿਉਂਕਿ ਲੋਕ ਸਪੌਂਸਰ ਕਰਨਗੇ ਸੋ ਸਰੋਤੇ ਆਪਣੇ ਇਸ ਬਾਰੇ ਐਡਵਾਈਸ ਜ਼ਰੂਰ ਲਿਖਣ ਜਿਵੇਂ ਕਿ ਫਕੀਰ ਸਾਹਿਬ ਨੇ ਦੱਸਿਆ ਤੇ ਸਰ ਜੇਕਰ ਮੁੜ ਕੇ ਆਪਾਂ ਫਿਰ ਹਰਚਰਨ ਵਾਲੇ ਕੇਸ ਤੇ ਆਉਂਦੇ ਹਾਂ ਕੁੜੀ ਬਾਰੇ ਜਿਵੇਂ ਕਿ ਆਪਾਂ ਪਿਛਲੇ ਦਿਨੀ ਪੀਲੀਭੀਤ ਗਏ ਸੀਗੇ ਆਯੂ ਸਾਹਿਬ ਨਾਲ ਗੱਲ ਹੋਈ SSP ਸਾਹਿਬ ਨਾਲ ਵੀ ਗੱਲਬਾਤ ਹੋਈ SP ਸਾਹਿਬ ਨਾਲ ਤੇ ਉੱਥੇ ਇੱਕ ਗੱਲ ਸਾਹਮਣੇ ਆਈ ਸੀ ਕਿ ਇਸ ਕੇਸ ਦੇ ਵਿੱਚ ਜਿਵੇਂ ਕਿ ਸਰੋਤੇ ਵੀ ਜੋ ਕਿ ਆਮ ਕਹਿ ਸਕਦੇ ਹਾਂ ਆਡੀਅੰਸ ਆ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਕਿ ਇਸ ਕੇਸ ਦੇ ਵਿੱਚ ਕੁੜੀ ਦਾ ਮੋਬਾਈਲ ਇੱਕ ਕਾਫੀ ਅਹਿਮ ਕੜੀ ਸੀਗੀ ਤੇ ਉੱਥੇ ਪਤਾ ਲੱਗਦਾ ਕਿ ਕੁੜੀ ਵਾਲਿਆਂ ਵੱਲੋਂ ਜਵਾਬ ਦਿੱਤਾ ਗਿਆ ਸੀ ਕਿ ਕੁੜੀ ਵੱਲੋਂ ਆਪਣਾ ਫੋਨ ਸਾੜ ਦਿੱਤਾ ਗਿਆ ਕਿ ਜਦੋਂ ਉਹ ਟੀਮ ਲਖਨਊ ਤੋਂ ਆਈ ਹੈ ਤੁਸੀਂ ਦੱਸਿਆ ਕਿ ਕੁੜੀ ਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਸਵਾਲ ਜਵਾਬ ਕੀਤੇ ਨੇ ਬਿਆਨ ਲਏ ਨੇ ਕੀ ਪਤਾ ਲੱਗਿਆ ਹੋਵੇ ਕਿ ਉਸ ਬਾਰੇ ਦੇ ਵਿੱਚ ਵੀ ਕੁੜੀ ਤੋਂ ਕੋਈ ਜਵਾਬ ਲਿਆ ਗਿਆ ਹਾਲੇ ਤੱਕ ਕਿ ਉਸਨੇ ਫੋਨ ਕਿਉਂ ਸਾੜਿਆ ਉਹਦੀ ਕੀ ਮਨਸਾ ਸੀ ਕਿਉਂਕਿ ਜਿਹੜਾ ਬੰਦਾ ਸੱਚਾ ਹੁੰਦਾ ਇਸ ਤਰ੍ਹਾਂ ਦੀ ਗਲਤੀ ਕਦੇ ਨਹੀਂ ਕਰਦਾ ਕਿ ਜਿਹੜਾ ਪ੍ਰੂਫ ਆ ਇੱਕ ਸਬੂਤ ਆ ਇੱਕ ਕੇਸ ਦੇ ਵਿੱਚ ਅਹਿਮ ਸੁਰਾਗ ਆ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕੁੜੀ ਵੱਲੋਂ ਆਪਣਾ ਫੋਨ ਸਾੜ ਕੇ ਦੇਖੋ ਜਿਹੜਾ ਫੋਨ ਸਾੜਦਾ ਹੈ ਇਹਦਾ ਸੰਬੰਧ ਪੁਲਿਸ ਇਨਵੈਸਟੀਗੇਸ਼ਨ ਨਾਲ ਹੈ ਜਿਹੜੀ ਲਖਨਊ ਤੋਂ ਟੀਮ ਆਈ ਸੀ ਉਹ ਮੈਡੀਕੋ ਲੀਗਲ ਫੋਰੈਂਸਿਕ ਐਕਸਪਰਟ ਆਏ ਸੀ ਠੀਕ ਹੈ ਜੀ ਜਿਹੜੇ ਡੈਡ ਬੋਡੀ ਤੋਂ ਲੈ ਕੇ ਉਹਦੀ ਰੀਕ੍ਰੀਏਸ਼ਨ ਤੋਂ ਉਹਦੇ ਤੇ ਸਿਮਟਮ ਕੀ ਸੀ ਇੱਕ ਤੁਹਾਨੂੰ ਅੱਜ ਚਲੋ ਦਰਸ਼ਕਾਂ ਨੂੰ ਬੜੀ ਇੰਪੋਰਟੈਂਟ ਗੱਲ ਦੱਸੀ ਹੈ ਜਦੋਂ ਬੰਦੂਕ ਦੀ ਗੋਲੀ ਇੱਕ ਸਪੈਸੀਫਿਕ ਡਿਸਟੈਂਸ ਤੋਂ ਵੱਜਦੀ ਹੈ ਇੱਕ ਮੇਰੀ ਅਰਜੈਂਟ ਕਾਲ ਹੈ ਮੈਂ ਗੱਲ ਕਰ ਲਵਾਂ ਪਲੀਜ਼ ਹੈਲੋ ਮਿਸਟਰ ਜੈਕ ਹਾਊ ਆਰ ਯੂ
I'm doing excellent. I have good fans like ma'am and other people all over the world. And ma'am praises you very much. Ma'am praises you very much. He is a very good gentleman. Mr. Jake, I need one help. I'm a lawyer. I'm a solicitor in India. I need some books regarding law. One criminal manual, civil manual. I want these books for me in India, so that if I want some legal things to be consulted, definitely I'll bother you. That too pro bono. And definitely. Pardon, sir. Please do me this favor. I need this legal books for me in the library in India. I'll be highly grateful to you for this act of yours. And one more favor from you. If you can suggest me any solicitor or lawyer in Canada or Australia or England, if you know somebody, so I will talk to him or her and will request him to buy those books. I'll pay for them and will get those books, law books, for me in Canada or somewhere you know somebody. I want my library to be upgraded with these books. Very fine. So I am hopeful that I will get these law books. Thank you very much, Mr. Jake. I'm highly obliged and highly pleased to talk to you. Okay, bye-bye. Sat Sri Akal. Otho USA to call si. ਉੱਥੇ ਮੈਂ ਹੁਣ ਕਨੈਕਸ਼ਨ ਬਣਾ ਰਿਹਾ ਕਿ ਮੈਨੂੰ ਉੱਥੋਂ ਕਿਤਾਬਾਂ ਲਿਆ ਕੇ ਦੇਵਾਂ ਪੜ੍ਹਨੀਆਂ ਹਾਂ ਦੱਸਿਆ ਤੁਸੀਂ ਬੁੱਕਸ ਚਾਹੀਦੀਆਂ ਲਾਓ ਦੀਆਂ ਉੱਥੇ ਦੇ ਕਾਨੂੰਨ ਦੀਆਂ ਯੈਸ ਹਾਂ ਗੰਛਾ ਸੋ ਮੈਂ ਆਪਣੇ ਦਰਸ਼ਕ ਆਪਾਂ ਹਿੰਦੀ 'ਚ ਵੀ ਗੱਲ ਕਰਨੀ ਆ ਯਾਰ ਸੱਚ ਸੋ ਮੈਂ ਆਪਣੇ ਦਰਸ਼ਕੋਂ ਕੋ ਇਹ ਬਤਾਨਾ ਚਾਹਤਾ ਹੂੰ ਮੈਡੀਕੋ ਲੀਗਲ ਸਾਇੰਸ ਕੇ ਉੱਪਰ ਬੰਦੂਕ ਕੀ ਗੋਲੀ ਇੱਕ ਸਪੈਸੀਫਿਕ ਡਿਸਟੈਂਸ ਬੰਦੂਕ ਕੀ ਕਪੈਸਿਟੀ ਪੇ ਨਿਰਭਰ ਕਰਤਾ ਹੈ ਅਗਰ ਵੋ बॉडी पे लगती है तो वुंड ऑफ एंट्री का जो जख्म है वो और वुंड ऑफ एग्जिट दो चीजें होती हैं। हाँ जी। और बुलेट के केस में वुंड ऑफ एग्जिट पॉटी के रास्ते गोली बाहर निकल सकती है कई और पीछे से निकल सकती है एक तरफ से लगी दूसरी तरफ से निकल सकती है और उस गोली की क्वालिटी से ये पता लगाया जा सकता है कि ये जो गोली है वाकई इतने डिस्टेंस से ही लगी थी उल्टी के रास्ते बाहर आ जाती गोली तो गोली बाहर आने के बड़े रास्ते हैं आएगी अगर वो कहीं हड्डी में अटक गई है तो बात अलग है वो कुछ दिनों बाद निकलेगी वो अंदर नहीं रुकती वो बाहर आती है बॉडी हमारी का सिस्टम इसी तरह जब बिजली का करंट लगता है किसी को हाँ जी एंट्री वुंड और एग्जिट वुंड होते हैं अच्छा एंट्री वुंड क्या होता है जहां से करंट लगा ठीक है जी तो हरचरण की टांग के आगे और पीछे सेम वुंड है अच्छा जी और एक ही तार के आगे पीछे मज्यूम करते हैं एक ही तार के आगे पीछे यानी कि यूं हां जी ये मेरी पेंसिल की एक आगे उंगली एक पीछे उंगली तो यूं टांग लग गई ये ज्यूम अब वो जब जमीन पे गिरा करंट के बाद तो उसके हाथ जमीन पे लगे हाँ जी उसके हाथ में कड़ा होगा हाँ जी बॉडी पे मोबाइल था मेटल था उसके अंदर तो वुंड ऑफ एग्जिट पट दे कोलों हो सकता सी कड़ा अच्छा था कड़े से हो सकता था हाथों से हो सकता था जलन के निशान इन जगह पे आने थे वुंड ऑफ एग्जिट पे अच्छा जी वो नहीं है बॉडी मतलब वो पट ते सीगा एग्जिट दा ना एग्जिट है ही नहीं अच्छा है ही नहीं यस सोचेंगे दर्शक भी सोचेंगे
और भी बड़ी बातें हैं मेडिको लीगल साइंस की, बारी बारी बताएंगे। और इन बातों पे टीम चुकन्नी हुई कि ये क्या, मल्लम साहब को ये भी पता है। जी, ऐसे सवाल जब हम पूछेंगे तो जवाब कहां से देंगे। सही बात है। सो साइंस बहुत अच्छी चीज है। देखो, एक अच्छे समझदार व्यक्ति ने ये बोला कि रिलीजन हमारा फिक्स है, हम अपने ग्रंथों को बदल नहीं सकते। एक लाइन बदल के देखो बवाल हो जाता है, कत्लेआम हो जाता है। पर साइंस, साइंस हर पल बदलती है। हाँ जी, हर पल उस पर नई रिसर्चेज, नई चीजें आती हैं। जो एस्टेब्लिश लॉ है, एस्टेब्लिश प्रिंसिपल है, वो तो बदल नहीं सकता ना। हाँ जी, एस्टेब्लिश प्रिंसिपल नहीं बदलेगा तो वुंड ऑफ एग्जिट बॉडी पे नहीं है, तो डॉक्टर ने कॉज ऑफ डेथ भी नहीं लिखी, इतना लिखा है कि उसको करंट लगा है। हाँ जी, फंस गए सर। उसको कैसे देखते हो आप? क्या जैसे कि हम बार बार वही बात आती है कि गलती है या कमी है या जानबूझ के छोड़ा गया या फिर पैसे में इतना खो गए थे वो पट्टी बंद की थी, जैसे आप बात करते हो कि वो लिखना ही भूल गए, उसको किस तरह से देखते हो? आपको क्या लगता है उसमें? जो चोर जब चोरी, चोर जब चोरी करता है तो कोई सुराग छोड़ता है। कोई भी आदमी जब गलत काम करता है तो कोई ना कोई सुराग छोड़ता है, क्योंकि जब उसने गलती करनी होती है, चलाकी करनी होती है, तो उसको भूल जाता है कि मैं इसको भी सही तरीके से करूं। देखो ना, बड़ा नेचुरल है। आज आप एडमिशन लो किसी कॉलेज में तो प्रॉपर आपकी फॉर्म मिलेगा, प्रोस्पेक्टस मिलेगा, आपकी प्रोस्पेक्टस की फीस जमा होगी, फिर आगे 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 वो सारा कुछ होएगा। डेटें फिक्स होंगी कि किस डेट को आपने कितनी फीस दी, क्या किया, कैसे नहीं किया, राइट? और अगर आपने गड़बड़ करी है तो फिर कैसे सब कुछ करोगे? सही बात। सो देखो, मैं भी इतना एक्सपर्ट नहीं हूँ, मेरे पास भी टीम है आप जैसे दोस्तों की, जिनसे मैं राय लेता हूँ, जिनसे मैं केस डिस्कस करता हूँ। काफी बड़ी टीम है हमारी, बड़े एक्सपर्ट है, मेरे से सीनियर भी है, बुक्स भी पढ़ी है मेरे पास फोरेंसिक साइंस के ऊपर, और आंख नाक कान खुले रखते हैं हम तो मौका देते हैं सामने वाले को गलती कर ले। अब जब ये समय आ गया कि मैं ये बात बताऊं दुनिया को, मैंने बता दी। हाँ जी, तो अब जब बात बता दी तो उसका जवाब क्या बनाएंगे? आप मेरे साथ गए थे दो बार पीलीभीत, और किसी भी कैमरे में आपकी फोटो आई होगी, 100% आपका मोबाइल मेरे साथ बोला है कि आप मेरे साथ थे, पांच लोग हम इकट्ठे थे। सही बात। अगर मैं झूठा ही कह दूं कि कुलविंदर जी इस लखनऊ टूर पे भी मेरे साथ थे, तो मैं कहता हूँ कुछ भी टावर टूर कुछ भी ना आए, पर आपसे वही दो सवाल पूछ रहे कि आप कौन कौन सी जगह पे गए थे, तो आपको जगह का नाम ही नहीं लेना आएगा। नहीं बता देते आपने रोटी कहाँ खाई थी, आपको पता ही नहीं होगा। Yes. नेचर नेचर ही है, सच्चाई सच्चाई है। जैसे बात करते हैं कि सच्चाई के लिए तैयारी नहीं करनी पड़ती। Yes. कुछ ही याद करना पड़ता, झूठ को याद रखना पड़ता। सो बहुत कुछ खुलासे करते हैं आगे, ठीक है। और मैंने बता ही दिया दर्शकों को कि मेरी तो इंटरनेशनल लॉ बुक्स भी आ रही है। हाँ जी, लवप्रीत लाडी के केस में भी बेंत कौर का बचाना नामुमकिन है, समय लग रहा है, कोई बात नहीं। लवप्रीत लवी के केस में भी वो विदेश नहीं जा पाएगी। हाँ जी, और बस चलते रहेंगे हम, आगे आगे बढ़ते रहेंगे। सो कोशिश जारी है, ईमानदारी से परिवार के साथ संबंध है, और हर चीज को फेस करने के लिए हम तैयार हैं। बड़ा सिंपल सादा सवाल है, और कोई आपके मन में सवाल हो तो बताएं। सर बस यही थे इससे रिलेटेड, क्योंकि ऑडियंस जानना चाहती है क्या हो रहा है, जो भी लेटेस्ट अपडेट हुआ है, जो भी हिलजुल हुई है, जो कार्रवाई हुई है आपने ऑडियंस को बता ही दिया है, जो भी आगे होगा वो भी बताते रहेंगे, जो भी ऑडियंस को पब्लिक डोमेन में बताने वाला होगा। सो सर और तो कुछ नहीं है कि अभी तक जो बताने वाला हो, जो लेटेस्ट होगा वो तो बताते ही रहेंगे साथ ही साथ। देखो जितना जरूरी है बता दिया, बातें तो बहुत है मेरे पास। हाँ जी, मैं विश्वास इसमें रखता हूँ कि रिजल्ट दे के बात करूँ।
सही बात है। तो बस 40-42 घंटे की मेरी जर्नी और उसमें दिक्कतें, और उसके बाद भी हमने काम किया है अपना। मतलब रात को मैं सिर्फ पानी पी के गुजारा किया, मतलब भूख लगी थी और डर था कि कोरोना काल है, बाहर से कुछ ना खाया जाए। जब जाते वक्त ट्रेन पकड़नी थी तो मैं काम में बिजी रहा, ढंग से खाना भी नहीं खा पाया था, तो पानी की एक बोतल लेके सारी रात, क्योंकि पानी देने वाला भी नहीं आता खड़ी, उतर के लेने की हिम्मत नहीं थी, क्योंकि बैठे रहे हम सवेरे 4 बजे तक, तो बैठे रहे 4 बजे के बाद जब सीट कोई खाली हुई तो वहां पे थोड़ी, 6-7 बजे जब कोई स्टेशन आता है तो वहां पे जाके कमर सीधी करी हमने, जब ऊपर की बर्थ खाली हुई तो भाई 1-2 घंटे का आराम। सो ठीक है, कमिटमेंट है, जाना ही है, तो क्या करेंगे। सही, तो सारा दिन काम किया और उसके बाद कोई होटल नहीं, कोई कुछ नहीं, उसके बाद फिर स्टेशन पे आए, अपनी गाड़ी पकड़ी और सुबह वापिस पहुंच गए, क्योंकि ऐसी जगह पे नहाने की जगह नहीं मिलती। फिर वो वही वेटिंग रूम में जाओ, फर्स्ट क्लास वेटिंग रूम में गए, वहां नहाए, बस ऐसे गुजरा किया। आगे फिर जाएंगे भी दोबारा, कोशिश करते हैं। होपफुली श्रोत्या अगे रिक्वेस्ट है भी जिवें जिवें अपडेट आते रहेंगे तुहाडे सामने, उवें उवें जो भी पब्लिक डोमेन दे विच जो केस ते कोई असर ना करे दसदे रहांगे। जिवें कि वकील साहब ने भी रिक्वेस्ट कीती है कि प्लीज ऐदां ना करिया करो फोन करके भी तुसीं केस दे विच अगे की हो रहा है, जो भी दसण योग होवेगा तुहाडे सामने बिना कहे, बिना तुहाडे कहण तो ही तुहाडे सामने अपडेट दे दिता जाएगा। पर कुछ गल्लां अजिहियां हुंदियां ने जिस करके केस ते कोई नुकसान ना होवे। सो रिक्वेस्ट है, सारे दोस्त उम्मीद है समझणगे, क्योंकि सारे जज्बाती तौर ते भावनात्मक तौर ते केस नाल जुड़े हुए ने। हर कोई चाहुंदा है हरचरण सिंह दे कतल दा इंसाफ मिले, ते जेकर तुसीं भी दिल तो चाहुंदे हो ता जुड़े रहो केस दे नाल, ते इसे तरह ही सपोर्ट दे प्यार बनाए रखो, ते नाल ही कमेंटां दे विच हैशटैग जस्टिस फॉर हरचरण जरूर लिख दिया करो, क्योंकि सोशल मीडिया ते इक वड्डी ताकत है हैशटैग अपनी आवाज नूं बुलंद करन दा इक वधिया तरीका है। इस दे नाल ही अज दे अपडेट विच फिलहाल इत्थे इन्ना ही, हुण इत्थे मैनूं ते एडवोकेट सुनील मल्लन जी नूं दिओ इजाजत, जिवें कोई लेटेस्ट अपडेट आउंदा उसे समय तुहाडे लई लैके हाजिर होवांगे। अनलिमिटेड ज्ञान ते सुनील मल्लन एडवोकेट यूट्यूब चैनल ते दोवें चैनल्स नूं सबसक्राइब करके नोटिफिकेशन बैल ऑल ते हुणे सिलेक्ट कर लो, क्योंकि सानूं पता है तुसीं वीडियो देखदे देखदे भुल जांदे हो गल्लां च, हुणे सबसक्राइब कर लो, नोटिफिकेशन बैल भी ऑल ते कर लो, ते जल्द ही मिलांगे। कुछ वड्डे खुलासे, कुछ वड्डी कारवाई होण वाली है, जल्द ही तुहानूं कोई चंगी खबर भी देवांगे जिवें ही कारवाई शुरू हुंदी है। सो बने रहना चैनल दे नाल, ते हुण इत्थे मैनूं ते एडवोकेट सुनील मल्लन जी नूं दिओ इजाजत, थैंक यू, धन्नवाद। एक रिक्वेस्ट और करना चाहता हूँ कि मेरे को जब भी फोन करना हो शाम के 4 से 6 बजे के बीच समय रखें, उस समय 99% मैं ही फोन उठाता हूँ, और संडे को बिल्कुल फोन ना किया करें, संडे को मेरे को फैमिली टाइम दे दिया करें। मंडे से फ्राइडे तक का टाइम है, आप 4 से 6 मुझे कॉल कर सकते हैं, बात कर सकते हैं, बट वही बात कहूंगा कि केस अपडेट मैं आपको कभी भी नहीं बताऊंगा, आप भले ही मेरे आगे 1 करोड़ रुपया भी रख दो, वो आपका राइट नहीं है। और पब्लिक डोमेन में जितनी बात आएगी वो सबसे पहले सुनील मिलन यूट्यूब चैनल या अनलिमिटेड ज्ञान पे आएगी, इसके अलावा किसी और चैनल पे सबसे पहले अपडेट नहीं आएगा। तो जो भी लोग हैं, देखने वाले व्यूअर ज्यादा हैं मेरे केस में और सब्सक्राइब करने वाले कम हैं, तो मैंने सबको कहा था कि हर बंदा प्रॉमिस करे कि 5-5 लोगों को ये कॉन्ट्रीब्यूशन भी कर दो, ये भी किसी ने कॉन्ट्रीब्यूशन नहीं की, तो मैं ये कहूंगा बेडरूम एडवाइजरी बंद करें, आप कुछ करके दिखाएं मुझे, कम से कम जो आप कर सकते हैं वो भी नहीं कर पा रहे, तो मैं कैसे समझूं कि आप सच में बड़े सिंसियर जुड़े हुए हैं हमारे साथ। तो सब्सक्राइब करें हमें, और हम भी आपके साथ हैं, ईमानदारी से काम कर रहे हैं, और जब भी बात करें मेरे से, मान लो आपको कोई कोर्ट केस के रिलेटेड बात करनी है, अपने पूरे कागज अपने हाथ में रखें या पर्सनली आके मिले, फोन पे लंबी एडवाइस मैं नहीं देता, मैं जो भी आपको एडवाइस चाहिए आप पेपर लेके मेरे साथ बैठ जाएं, पैसे हैं ठीक है, नहीं है तो भी ठीक है, पर एडवाइस मैं फोन पे कभी नहीं देता हूँ, ये याद रखना। फोन सिर्फ अपॉइंटमेंट लेने के लिए और समय मिलाने के लिए होता है, ना कि 1.5 घंटा लंबी बात करने के लिए। सो फोन सिर्फ आप मुझे करें, टाइम लें, मेरे पास आए, मेरे मिलने की फीस भी है। कई लोग मुझसे पूछते हैं कि आपकी फीस कितनी है,
मैं अपनी जेब से भी पैसे लगाता हूँ, केस पे निर्भर करता है, और 1 लाख रुपए एक दिन की फीस भी लेता हूँ। तो पैसों की बंदिश नहीं है, मैं फ्री भी कर देता हूँ, पैसे भी लेता हूँ, कुछ भी हो सकता है, डिपेंड करेगा आपके हालात, केस के हालात, मेरी ऑक्यूपेंसी, दूरी, कई कुछ मैंने रखता है। तो इसी के साथ अपन आज का प्रोग्राम समाप्त करते हैं। तो सब्सक्राइब करना ना भूलें, और ओरिजिनल कंटेंट के लिए हमारे 2 चैनल, सुनील मलन यूट्यूब चैनल और अनलिमिटेड ज्ञान फोकस मीडिया 3, इसको सब्सक्राइब करते रहें और देखते रहें। धन्यवाद आप सबका। धन्यवाद।